ਝੋਨੇ ਦੀ ਕਟਾਈ ਸ਼ੁਰੂ ਹੋ ਚੁੱਕੀ ਹੈ। ਅੱਜ ਜਿੱਥੇ ਹਰ ਪਾਸੇ ਕਿਸਾਨਾਂ ਵੱਲੋਂ ਝੋਨੇ ਦੀ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ, ਉੱਥੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਲਖਮੀਰੇ ਵਾਲਾ ਹੈ, ਜਿੱਥੇ ਪਿਛਲੇ ਕੁਝ ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਗਾਈ ਗਈ ਅਤੇ ਫਸਲ ਦੀ ਪੈਦਾਵਾਰ ਵੀ ਚੰਗੀ ਕੀਤੀ ਜਾ ਰਹੀ ਹੈ। ਪਿੰਡ ਦੇ ਕਿਸਾਨਾਂ ਨੇ ਦੱਸਿਆ ਕਿ ਜਦੋਂ ਫਸਲ ਆਉਂਦੀ ਹੈ ਉਹਨਾਂ ਵੱਲੋਂ ਪਰਾਲੀ ਵਾਲੀਆਂ ਮਸ਼ੀਨਾਂ ਦੇ ਨਾਲ ਪਰਾਲੀ ਦੀਆਂ ਗੱਠਾਂ ਬਣਾ ਲਈਆਂ ਜਾਂਦੀਆਂ ਹਨ ਅਤੇ ਇਹਨਾਂ ਗੱਠਾਂ ਨੂੰ ਦੂਜੇ ਰਾਜਾਂ ਵਿੱਚ ਵੇਚਿਆ ਜਾਂਦਾ ਹੈ। ਇਸ ਦੇ ਨਾਲ ਕਮਾਈ ਵੀ ਹੋ ਜਾਂਦੀ ਹੈ ਅਤੇ ਵਾਤਾਵਰਨ ਵੀ ਖਰਾਬ ਨਹੀਂ ਹੁੰਦਾ। ਹਾਂਜੀ ਬਾਪੂ ਜੀ, ਕੀ ਨਾਂ ਕੀ ਹੈ ਤੁਹਾਡਾ? ਮੇਰਾ ਨਾਂ ਗੁਰਨੇਕ ਸਿੰਘ ਹੈ ਜੀ, ਪੰਗਾ ਨਾਂ ਦਾ ਬੜਾ ਪਿੰਡ ਹੈ। ਕਿਹੜਾ ਪਿੰਡ? ਕਿਹੜਾ ਪਿੰਡ? ਲਖਮੀਰਿਆਣਾ ਜੀ। ਜਿਹੜਾ ਆਪਣੇ ਲਾਇਆ ਪਰਾਲੀ ਵਾਲਾ, ਜਿਹੜਾ ਇਕੱਠੀ ਕਰਨਾ, ਇਕੱਠਾ ਬਣਾਉਣ ਵਾਲਾ, ਇਹ ਕਿੰਨਾ ਕੁ ਫਾਇਦਾ ਕਿਸਾਨਾਂ ਨੂੰ, ਕਿੰਨਾ ਖਰਚਾ ਹੁੰਦਾ ਇਹਦਾ? ਇਹ ਬਹੁਤ ਫਾਇਦਾ ਜੀ, ਇਹ ਜਿਹੜੇ ਵਾਤਾਵਰਨ ਵਾਸਤੇ, ਸ਼ੁੱਧਤਾ ਵਾਸਤੇ ਇਹ ਬਹੁਤ ਮਤਲਬ ਵਧੀਆ ਚੀਜ਼ ਆ ਅਤੇ ਵੱਧ ਤੋਂ ਵੱਧ ਇਸ ਤਕਨੀਕ ਨੂੰ ਅਪਣਾਉਣਾ ਚਾਹੀਦਾ ਤਾਂ ਕਿ ਸਾਡਾ ਵਾਤਾਵਰਨ ਸ਼ੁੱਧ ਰਹੇ। ਠੀਕ ਹੈ ਜੀ। ਅਤੇ ਖਰਚਾ ਤਾਂ ਕੋਈ ਖਾਸ ਆਉਂਦਾ ਵੀ ਨਹੀਂ ਗਾ, ਚਲੋ ਉਹੋ ਜਿਹਾ ਫਾਇਦਾ ਹੈਗਾ ਵੀ ਮਤਲਬ ਬਿਜਾਈ ਵਧੀਆ ਹੋ ਜਾਂਦੀ ਆ, ਕੋਈ ਦਿੱਕਤ ਨਹੀਂ ਆਉਂਦੀ। ਠੀਕ ਹੈ। ਕਿੰਨੀ ਕੁ ਜ਼ਮੀਨ ਹੋ ਗਈ ਸਾਰੇ ਪਿੰਡ ਦੀ? ਸਾਡੇ ਪਿੰਡ ਦਾ ਤਕਰੀਬਨ 1100-1150 ਕਿੱਲਾ। ਕਿੰਨੀਆਂ ਮਸ਼ੀਨਾਂ? ਮਸ਼ੀਨਾਂ ਮੇਰਾ ਖਿਆਲ 4-5 ਮਸ਼ੀਨਾਂ ਹੈਗੀਆਂ। ਹਾਂਜੀ, ਬਹੁਤ ਸੁਖਾਲਾ ਹੋਜੂਗਾ, ਸਾਰੀਆਂ ਮਸ਼ੀਨਾਂ ਵਧੀਆ ਕੰਮ ਕਰ ਰਹੀਆਂ ਅਤੇ ਸਾਡਾ ਪਿੰਡ ਇਸ ਪੱਖੋਂ ਅੱਗੇ ਜਾ ਰਿਹਾ। ਹਾਂਜੀ ਬਾਪੂ ਜੀ, ਜਿਵੇਂ ਕਿਸਾਨ ਪਰਾਲੀ ਨੂੰ ਪਹਿਲਾਂ ਅੱਗ ਲਾਉਂਦੇ ਸੀ, ਹਾਂਜੀ, ਤੁਸੀਂ ਪਹਿਲ ਕੀਤੀ ਹੈ ਕਿ ਪਰਾਲੀ ਨੂੰ ਸੰਭਾਲਿਆ ਜਾਵੇ, ਉਹਨੂੰ ਅੱਗ ਨਾ ਲਾਇਆ ਜਾਵੇ, ਵਾਤਾਵਰਨ ਨੂੰ ਸ਼ੁੱਧ ਰੱਖਿਆ ਜਾਵੇ, ਕੀ ਕਹਿਣਾ ਚਾਹੋਗੇ ਦੂਸਰੇ ਕਿਸਾਨਾਂ ਨੂੰ? ਮੈਂ ਤਾਂ ਇਹੀ ਹੈ ਨਾ ਵੀ ਸਭ ਕਿਸਾਨ ਵੱਧ ਤੋਂ ਵੱਧ ਇਸ ਨਵੀਂ ਤਕਨੀਕ ਨੂੰ ਅਪਣਾਉਣ ਅਤੇ ਵਾਤਾਵਰਨ ਤੋਂ ਵੱਧ ਸਾਫ ਰਹੇ, ਉਨੇ ਸਾਨੂੰ ਮਤਲਬ ਬਿਮਾਰੀਆਂ ਤੋਂ ਬਚਾਂਗੇ ਅਤੇ ਅੱਖਾਂ ਦੀਆਂ ਜਿਹੜੀਆਂ ਬਿਮਾਰੀਆਂ ਇਸੇ ਕਰਕੇ ਵੱਧ ਰਹੀਆਂ, ਧੂੰਏ ਕਰਕੇ, ਇਹ ਧੂੰਏ ਦਾ ਖਾਤਮਾ ਕਰਦੀ ਹੈ। ਕਿੰਨੀ ਲਾਗਤ ਹੈ ਇਹਦੀ ਸੰਦ ਦੀ ਅਤੇ ਕਿੰਨੇ ਟਰੈਕਟਰ ਚਾਹੀਦੇ ਆ ਅਤੇ ਕਿੰਨਾ ਕੁ ਖਰਚਾ ਇਹਦਾ? ਇਹਦਾ ਜੀ ਟਰੈਕਟਰ ਦਾ ਤਾਂ ਇਹਨੂੰ 3 ਚਾਹੀਦੇ। ਪਹਿਲਾਂ ਤਾਂ ਜੀ ਉਹ ਪਰਾਲੀ ਨੂੰ ਕੱਟਣ ਵਾਸਤੇ ਇੱਕ ਚਾਹੀਦਾ, ਫਿਰ ਉਹਨੂੰ ਇਕੱਠਾ ਕਰਨ ਵਾਸਤੇ ਜਿਹਨੂੰ ਆਪਾਂ ਉਹ ਰੈਕ ਬੋਲਦੇ ਹਾਂ, ਅਤੇ ਇੱਕ ਜਿਹੜੀ ਮਸ਼ੀਨ ਹੈਗੀ ਆ ਗੱਠਾ ਬਿਠਾਉਣ ਵਾਲੀ। ਬਿੱਲ ਖਰਚਾ ਜੀ ਆ ਗਿਆ 40-50 ਲੱਖ। ਸਬਸਿਡੀ ਕਿੰਨੀ ਦਿੱਤੀ ਤੁਹਾਨੂੰ ਸਰਕਾਰ ਨੇ? ਸਬਸਿਡੀ ਜੀ 50% ਦਿੱਤੀ ਆ। ਇਹੋ ਜਿਹੜੇ ਪ੍ਰੋਜੈਕਟ ਹੈ ਇੱਕ ਪਿੰਡ 'ਚ ਇੱਕ ਚਾਹੀਦਾ, ਜਾਂ ਕਿ ਇਹ ਹੋ ਸਕਦਾ ਵੀ ਕੋਈ ਸੁਸਾਇਟੀ ਬਣਾ ਲਈ ਆਪਾਂ ਪਿੰਡ ਦੀ ਅਤੇ ਉਹਦੇ ਹਿਸਾਬ ਨਾਲ ਵੀ 5-4 ਮਤਲਬ ਜਿਹੜਾ ਹੈਗਾ ਨਾ ਮਸ਼ੀਨਾਂ ਤਾਂ ਰਕਬੇ ਦੇ ਹਿਸਾਬ ਨਾਲ ਆਉਣੀਆਂ, ਜਿਵੇਂ ਸਾਡਾ ਹੁਣ 1100-1150 ਦਾ ਇੱਥੇ ਮਤਲਬ 4-5 ਮਸ਼ੀਨਾਂ ਵਧੀਆ ਕੰਮ ਦੇਣਗੀਆਂ, ਜੇ ਕਿ ਜ਼ਿਆਦਾ ਰਕਬਾ ਤਾਂ ਜ਼ਿਆਦਾ ਚਾਹੀਦੀਆਂ। ਤੁਹਾਡਾ ਕਹਿਣ ਦਾ ਭਾਵ ਇਹ ਵੀ ਸਰਕਾਰ ਨੂੰ ਚਾਹੀਦਾ ਵੀ ਪਿੰਡਾਂ ਦੇ ਵਿੱਚ ਸੁਸਾਇਟੀ ਬਣਾ ਕੇ ਵੀ ਉਹਦੇ ਹਿਸਾਬ ਨਾਲ ਵੀ ਇਹ ਸਬਸਿਡੀ ਦੇ ਜਿਹੜੀਆਂ ਕਿਸਾਨਾਂ ਨੂੰ ਦਿੱਤੀਆਂ ਜਾਣ, ਉਹ ਵੀ ਚੱਲਣ, ਜੇ ਕੋਈ ਨਿੱਜੀ ਲੈਂਦਾ ਉਹਨਾਂ ਵਾਸਤੇ ਵੀ ਸਬਸਿਡੀ ਵੱਧ ਹੋਵੇ ਤਾਂ ਉਹ ਚੱਲਣ, ਕਿਉਂਕਿ ਇਕੱਲੀਆਂ ਸੁਸਾਇਟੀਆਂ ਨਾਲ ਵੀ ਪੂਰਾ ਨਹੀਂ ਆਉਣਾ ਗਾ ਅਤੇ ਨਾਲ ਜੇ ਕੋਈ ਨਿੱਜੀ ਆਪਦਾ ਪਰਸਨਲ ਲੈਂਦਾ ਉਹ ਵੀ ਫਾਇਦੇਮੰਦ ਆ। ਠੀਕ ਹੈ। ਪਰਾਲੀ ਦੇ ਪ੍ਰਬੰਧ ਕੀਤੇ ਜਾ ਰਹੇ ਆ ਵੀ ਤੁਸੀਂ ਪਰਾਲੀ ਸਾੜ ਨਹੀਂ ਰਹੇ ਹੋ, ਤੁਸੀਂ ਕਿੰਨੇ ਸਮੇਂ ਤੋਂ ਇਹ ਪ੍ਰਬੰਧ ਕਰਦੇ ਆ ਰਹੇ ਹੋ ਪਰਾਲੀ ਨੂੰ ਸਾਂਭਣ ਦੇ? ਸਾਨੂੰ ਜੀ 4-5 ਸਾਲ, 7 ਪਹਿਲਾਂ 7 ਸਾਲ ਹੋ ਗਏ ਜਿਹੜਾ ਫਸਟ ਬਿਲਰ ਲਿਆ ਸੀ, ਉਸ ਤੋਂ ਬਾਅਦ 4-5 ਸਾਲ ਹੋ ਗਏ ਇੱਕ ਹੋਰ ਲੈ ਲਿਆ ਸੀ। ਕਿੰਨੇ ਬਿਲਰ ਹੋਣ ਤੁਹਾਡੇ ਪਿੰਡ ਦੇ ਵਿੱਚ? 4 ਬਿਲਰ ਹੈ ਸਾਡੇ ਪਿੰਡ 'ਚ। 4 ਬਿਲਰ ਆ, ਤੁਸੀਂ ਸਿੱਧੀ ਬਿਜਾਈ ਕਰਦੇ ਹੋ ਕਣਕ ਦੀ, ਇਹ ਜਿਸ ਤਰ੍ਹਾਂ ਕਿ ਹੁਣ ਕਿਸਾਨ ਹੋਰ ਜਥੇਬੰਦੀਆਂ ਕਹਿੰਦੀਆਂ ਅਸੀਂ ਅੱਗ ਲਾਵਾਂਗੀਆਂ, ਸਾਡਾ ਅੱਗ ਲਾਏ ਬਿਨਾਂ ਸਰਦਾ ਨਹੀਂ ਗਾ, ਸਾਨੂੰ ਬਹੁਤ ਨੁਕਸਾਨ ਅਗਰ ਜੇ ਪਰਾਲੀ ਦਾ ਪ੍ਰਬੰਧ ਨਾ ਕੀਤਾ ਉਹਨੂੰ ਸਾੜਿਆ ਨਾ ਗਿਆ? ਨਹੀਂ ਜੀ, ਅੱਗ ਲਾਉਣ ਵਾਲਾ ਕੋਈ ਹੱਲ ਨਹੀਂ, ਵੈਸੇ ਹੋਰ ਵੀ ਹੱਲ ਬਹੁਤ ਹੈਗੇ ਆ, ਮਸ਼ੀਨ ਜੇ ਨਾ ਵੀ ਹੋਵੇ ਤਾਂ ਵੀ ਹੱਲ ਹੈਗੇ ਆ, ਹੈਪੀ ਸੀਡਰ ਹੈ ਜਿਵੇਂ ਉਹ ਵੀ ਵਧੀਆ ਚੀਜ਼ ਹੈ, ਜੀਰੋ ਡਰਿੱਲ ਆ ਗਈ, ਰੂਟਾਵੇਟਰ ਹੈ, ਹਾਂ ਉਸ 'ਚ ਹੱਲ ਤਾਂ ਬਹੁਤ ਆ ਜੀ। ਅੱਗ ਹੁਣ ਸਾਡਾ ਪਿੰਡ ਬਹੁਤ ਘੱਟ ਅੱਗ ਲਾਉਂਦਾ ਜੀ, 3-4 ਸਾਲਾਂ ਤੋਂ ਬਹੁਤ ਕੰਟਰੋਲ ਆ ਸਾਡੇ ਪਿੰਡ ਦਾ ਜੀ। ਜਿਹੜੀ ਤੁਸੀਂ ਹੈਪੀ ਸੀਡਰ ਰੱਖਿਆ, ਜੀਰੋ ਡਰਿੱਲ ਰੱਖੀ ਹੈ, ਕਈ ਜ਼ਿਮੀਂਦਾਰਾਂ ਦਾ ਕਹਿਣਾ ਕਿ ਵੀ ਉਹਦੇ ਨਾਲ ਜਦੋਂ ਅਸੀਂ ਕਣਕ ਬੀਜਦੇ ਉਹਦਾ ਝਾੜ 40 ਮਣ ਰਹਿ ਜਾਂਦਾ, ਜਿਹੜੀ ਅਸੀਂ ਅੱਗ ਲਾ ਕੇ ਬੀਜਦੇ ਉਹਦੇ ਦਾ 60 ਮਣ ਆਉਂਦਾ, ਉਹਦੇ ਕੀ ਕਾਰਨ? ਨਹੀਂ ਇਹ ਨਹੀਂ, ਸਾਡੇ ਨਹੀਂ ਇਹ ਪ੍ਰੋਬਲਮ ਆ ਜੀ ਪਿੰਡ 'ਚ, ਹੋਰ ਪਿੰਡਾਂ 'ਚ ਆ ਗਈ ਹੋਵੇ ਤਾਂ ਵੱਖਰੀ ਗੱਲ ਆ, ਸਾਡੇ ਤਾਂ ਵਧੀਆ, ਜਿਨ੍ਹਾਂ ਨੇ ਬੀਜੀ ਜੀਰੋ ਡਰਿੱਲ ਨਾਲ ਬੜਾ ਵਧੀਆ ਝਾੜ ਆਇਆ ਜੀ ਪਿਛਲੇ ਸਾਲ। ਦੂਜੇ ਕਿਸਾਨ ਭਰਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਪਰਾਲੀ ਨੂੰ ਅੱਗ ਲਾਉਂਦੇ ਨੇ, ਜੇ ਵਾਤਾਵਰਨ ਦੂਸ਼ਿਤ ਹੁੰਦਾ ਜਿਸ ਤਰ੍ਹਾਂ ਕਿ ਹੁਣ ਆਪਾਂ ਕਹਿ ਸਕਦੇ ਹਾਂ ਵੀ ਝੋਨੇ ਦਾ ਸੀਜ਼ਨ ਹੋਣ ਕਰਕੇ ਹੁਣ ਅੱਗਾਂ ਬਹੁਤ ਜ਼ਿਆਦਾ ਲੱਗਣੀਆਂ ਪਰਾਲੀ ਨੂੰ? ਅਸੀਂ ਤਾਂ ਇਹੀ ਕਹਿੰਦੇ ਹਾਂ ਜੀ ਵੀ ਜ਼ਿਮੀਂਦਾਰ ਨੂੰ ਵੀ 4 ਦਿਨ ਰੁਕਣਾ ਚਾਹੀਦਾ ਜੀ, ਮਸ਼ੀਨਾਂ ਵਾਲਿਆਂ ਨਾਲ ਸਹਿਯੋਗ ਦੇਣਾ ਚਾਹੀਦਾ ਜੀ, ਕਾਹਲ ਨਹੀਂ ਜ਼ਿਆਦਾ ਕਰਨੀ ਚਾਹੀਦੀ,
ਕਿਉਂਕਿ ਹਜੇ ਤੱਕ ਕਣਕ ਦੀ ਬਿਜਾਈ 'ਚ ਬਹੁਤ ਟਾਈਮ ਪਿਆ ਜੀ। 30 ਨਵੰਬਰ ਤੱਕ ਆਪਾਂ ਬੀਜ ਸਕਦੇ, ਡੇਢ ਮਹੀਨੇ ਦੇ ਵਿੱਚ ਤਾਂ ਪੂਰਾ ਹੀ ਹੱਲ ਹੋ ਜੂ ਪਰਾਲੀ ਦਾ, ਜੇ ਥੋੜ੍ਹਾ ਜਿਹਾ ਜ਼ਿਮੀਂਦਾਰ ਵੀ ਸਹਿਯੋਗ ਦੇਣ ਹੌਲੀ ਹੌਲੀ। ਮਤਲਬ ਕਿ ਮਸ਼ੀਨਾਂ ਜਿਵੇਂ ਚੱਕ ਰਹੀਆਂ, ਕਾਫ਼ੀ ਇੱਕ ਮਸ਼ੀਨ 20-25 ਕਿੱਲੇ ਰੋਜ਼ ਦੇ ਚੱਕ ਦਿੰਦੀ ਜੀ। ਜਿਹੜੇ ਤੁਸੀਂ ਇਹ ਜ਼ਿਮੀਂਦਾਰ ਤੋਂ ਚੱਕਦੇ ਆ, ਕੋਈ ਜ਼ਿਮੀਂਦਾਰ ਮੁੱਲ ਵੀ ਤੁਹਾਨੂੰ ਦਿੰਦਾ ਕਿ ਵੈਸੇ ਹੀ ਚੁਕਾ ਰਹੇ ਆ? ਨਹੀਂ ਜੀ, ਮੁੱਲ ਨਹੀਂ ਦਿੰਦਾ, ਉਹ 'ਚ ਚੁਕਾਉਂਦੇ ਜੀ। ਆਸ਼ੀਸ਼ ਸ਼ਰਮਾ ਜੀ। ਆਸ਼ੀਸ਼ ਜੀ, ਅੱਜ ਤੁਸੀਂ ਲਖਮੀਰ ਵਾਲੇ ਪਿੰਡ 'ਚ ਆਏ ਹੋ, ਕੀ ਕਹਿਣਾ ਚਾਹੋਗੇ ਜਿਹੜੀ ਮਹਿਕਮੇ ਵੱਲੋਂ ਜਿਹੜਾ ਤੁਹਾਡਾ ਕੀਤਾ ਜਾ ਰਿਹਾ ਪਰਾਲੀ ਪ੍ਰਬੰਧਨ ਕੰਮ ਜਿਹੜਾ ਹੈ? ਇਹਦੇ ਬਾਰੇ ਜੀ ਦੇਖੋ, ਲਗਭਗ ਹਰੇਕ ਪਿੰਡ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਇੱਕ ਨੋਡਲ ਅਫਸਰ ਲਾਇਆ ਗਿਆ, ਉਹਦੇ ਉੱਪਰ ਇੱਕ ਕੋਆਰਡੀਨੇਟਰ ਲਾਏ ਗਏ ਨੇ ਜਿਹੜੇ ਕਿ ADO ਨੇ ਲਗਭਗ ਮਹਿਕਮੇ ਦੇ ਵਿੱਚੋਂ। ਉਹਨਾਂ ਦੱਸਾਂ, ਇਹ ਮੇਰੇ ਕੋਲ, ਇਹ ਪਿੰਡ ਮੇਰੇ ਕੋਲ ਆਉਂਦਾ, ਗੁਰਬਾਜ ਸਿੰਘ ਨੇ ਇਹਨੂੰ ਨੋਡਲ ਅਫਸਰ, 10 ਪਿੰਡ ਜਿਨ੍ਹਾਂ ਦੇ ਮੈਂ ਉੱਪਰ ਕੋਆਰਡੀਨੇਟਰ ਹੈਗਾ। ਸਾਡੀ ਡੇਲੀ ਦੀ ਰਿਪੋਰਟਿੰਗ ਹੈਗੀ ਹੈ ਸਰਕਾਰ ਵੱਲੋਂ, ਡੇਲੀ ਸਵੇਰੇ ਸ਼ਾਮ ਪਿੰਡ ਦੇ ਵਿੱਚ ਹੋਕਾ ਦਵਾਇਆ ਜਾ ਰਿਹਾ, ਇਹਦੇ ਦੁਰ ਪ੍ਰਭਾਵ ਦੱਸੇ ਜਾ ਰਹੇ ਨੇ ਪਿੰਡਾਂ ਦੇ ਵਿੱਚ, ਪਿੰਡ ਪੱਧਰੀ ਕੈਂਪ ਲਾਏ ਜਾ ਰਹੇ ਨੇ, ਬਲਾਕ ਪੱਧਰੀ ਕੈਂਪ ਲਾਏ ਜਾ ਰਹੇ ਨੇ, ਫੀਲਡ ਵਿਜ਼ਿਟ ਕੀਤੀਆਂ ਜਾ ਰਹੀਆਂ, ਡੈਮੋ ਲਵਾਏ ਜਾ ਰਹੇ ਨੇ। ਫੀਲਡ ਵਿਜ਼ਿਟ ਵਿੱਚ ਅੱਜ ਵੀ ਆਪਾਂ ਇਸੇ ਪਰਪਜ਼ ਵਾਸਤੇ ਇਕੱਠੇ ਹੋਏ ਹਾਂ ਕਿ ਜਿਹੜੇ ਅਗਾਂਹ ਵਧੂ ਕਿਸਾਨ ਨੇ ਉਹਨਾਂ ਨੂੰ ਆਪਾਂ ਪ੍ਰੋਤਸਾਹਿਤ ਕਰੀਏ, ਉਹਨਾਂ ਨੂੰ ਵੇਖ ਵੇਖ ਜਿਹੜੇ ਬਾਕੀ ਕਿਸਾਨ ਨੇ ਉਹ ਵੀ ਉਹਨਾਂ ਦੇ ਮਗਰ ਲੱਗਣ, ਚੰਗੇ ਪਾਸੇ ਲੱਗਣ। ਮਹਿਕਮੇ ਵੱਲੋਂ ਪਰਾਲੀ ਨੂੰ ਅੱਗ ਨਾ ਲਾਉਣ ਬਾਰੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਅਤੇ ਕੀ ਅਪੀਲ ਕਿਸਾਨਾਂ ਨੂੰ ਕੀਤੀ ਜਾ ਰਹੀ ਜਿਹੜੇ ਪਰਾਲੀ ਨੂੰ ਅੱਗ ਲਾ ਰਹੇ? ਪਰਾਲੀ ਨੂੰ ਅਪੀਲ ਸਰਕਾਰ ਵੱਲੋਂ ਇਹ ਕੀਤੀ ਗਈ ਹੈ ਕਿ ਜਿਹੜਾ ਸਭ ਤੋਂ ਪਹਿਲਾਂ ਹਾਲਤ ਸਰਕਾਰ ਵੱਲੋਂ ਦਿੱਤਾ ਗਿਆ ਹੈ ਕਿ 80% 'ਤੇ ਸਬਸਿਡੀ ਕਸਟਮ ਹਾਇਰਿੰਗ ਸੈਂਟਰ ਨੂੰ ਦਿੱਤੀ ਗਈ ਹੈ। ਜੇ ਕੋਈ ਕਿਸਾਨ ਵੀਰ ਇਕੱਲੇ ਸੰਦ ਲੈਣਾ ਚਾਹੁੰਦਾ, ਉਹਦੇ 50% ਸਬਸਿਡੀ ਦਿੱਤੀ ਗਈ ਹੈ। ਅਤੇ ਵਾਰ ਵਾਰ ਮਹਿਕਮੇ ਵੱਲੋਂ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਇਸ ਵਾਰ ਵੀ ਦੇਖੋ 10 ਤੋਂ 15 ਮਨ ਆਪਣਾ ਹਰੇਕ ਝੋਨੇ ਦਾ ਝਾੜ ਘਟਿਆ ਕਿੱਲੇ ਮਗਰ। ਉਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰਾ, ਚਲੋ ਵੀ ਅੱਗ ਲਾਉਣ ਦਾ ਹੀ ਕਾਰਨ ਹੈਗਾ, ਟੈਂਪਰੇਚਰ ਦਾ ਵੀ ਕਿਤੇ ਨਾ ਕਿਤੇ ਕਾਰਨ ਬਣਿਆ ਉਹਦਾ, ਪਰ ਜਿਹੜਾ ਆਪਾਂ ਅੱਗ ਲਾ ਕੇ ਜੈਵਿਕ ਮਾਦਾ ਘਟਾ ਰਹੇ ਹਾਂ ਅਤੇ ਫਾਲਤੂ ਦੀਆਂ ਸਪਰੇਆਂ ਆਪਾਂ ਕਰ ਰਹੇ ਹਾਂ, ਜੈਵਿਕ ਮਾਦਾ ਘਟਾ ਰਹੇ ਹਾਂ, ਉਹਦੇ ਕਰਕੇ ਵੀ ਕਿਤੇ ਨਾ ਕਿਤੇ ਇਸ ਚੀਜ਼ ਨੇ ਵੀ ਕੰਟਰੀਬਿਊਟ ਕੀਤਾ ਝਾੜ ਘਟਾਉਣ ਦੇ ਵਿੱਚ, ਝੋਨੇ ਦੇ ਵਿੱਚ। ਕਿਸਾਨਾਂ ਨੂੰ ਕਿਸ ਤਰ੍ਹਾਂ ਦੇ ਮਹਿਕਮੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਵੀ ਉਹ ਸੰਦਾਂ ਨੂੰ ਘੱਟ ਰੇਟ 'ਤੇ ਜਾਂ ਕੋਈ ਸਬਸਿਡੀ ਵਾਲੇ ਸੰਦ ਲੈ ਸਕਦੇ ਹੈ, ਇਸ ਤਰ੍ਹਾਂ ਦਾ? ਕਿਸਾਨਾਂ ਨੂੰ ਜੀ, ਸਭ ਤੋਂ ਪਹਿਲਾਂ ਜੇ ਕੋਈ ਕਿਸਾਨ ਇਕੱਲਾ ਸੰਦ ਲੈਣਾ ਚਾਹੁੰਦਾ, ਕੋਈ ਹੈਪੀ ਸੀਡਰ ਜਾਂ ਕਿਸੇ ਦੇ ਚੋਪਰ ਦੀ, 6 ਤਰ੍ਹਾਂ ਦੇ ਸੰਦ ਨੇ ਜਿਹੜੇ ਕਿ ਇਨਸੀਟੂ ਸਕੀਮ ਦੇ ਵਿੱਚ ਦਿੱਤੇ ਜਾ ਰਹੇ ਨੇ, ਜੇ ਕੋਈ ਕਿਸਾਨ ਇਕੱਲਾ ਸੰਦ ਲੈਣਾ ਚਾਹੁੰਦਾ ਉਹਦੇ 'ਤੇ 50% ਸਬਸਿਡੀ ਦਿੱਤੀ ਜਾ ਰਹੀ ਹੈ। ਜੇ ਗਰੁੱਪ ਬਣਾ ਕੇ, ਜਿਹਨੂੰ ਕਿ ਕਸਟਮ ਹਾਇਰਿੰਗ ਸੈਂਟਰ ਦਾ ਨਾਮ ਦਿੱਤਾ ਜਾਂਦਾ, ਜੇ ਗਰੁੱਪ ਬਣਾ ਕੇ ਲੈਂਦਾ ਤਾਂ ਉਹਦੇ ਵਿੱਚ 80% ਜਿਹੜੀ ਹੈ ਉਹ ਸਬਸਿਡੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ। ਜਿਹੜੇ ਆਪਾਂ ਬੇਲਰ ਦੇਖ ਰਹੇ ਹਾਂ ਇਹਦੇ ਵਿੱਚ ਵੀ 50% ਸਬਸਿਡੀ, ਇਹ ਸਾਰੇ ਬੇਲਰ ਜਿਹੜੇ 50% ਸਬਸਿਡੀ ਮਹਿਕਮੇ ਵੱਲੋਂ ਤੇ ਦਿੱਤੀ ਗਈ ਹੈ ਇਹਨਾਂ ਨੂੰ। ਆਪਣੀ ਕਿਸਾਨ ਯੂਨੀਅਨ ਇਹ ਰੌਲਾ ਪਾ ਰਹੀ ਹੈ ਵੀ ਜਿਹੜਾ 5 ਤੋਂ 7 ਕਿੱਲੇ ਵਾਲਾ ਜ਼ਿਮੀਂਦਾਰ ਹੈ, ਜਿਹੜੀ ਤੁਸੀਂ ਸਬਸਿਡੀ 'ਤੇ ਸੰਦ ਦੇ ਰਹੇ ਹੋ, ਉਹੀ ਸੰਦ ਬਾਹਰ ਮਾਰਕੀਟ 'ਚ 50,000 ਦਾ, ਅਤੇ ਜਦੋਂ ਅਸੀਂ ਸਬਸਿਡੀ 'ਤੇ ਲੈਂਦੇ ਉਹ 1.5 ਲੱਖ ਦਾ, ਵੀ ਸਾਡੇ ਤਾਂ ਪੱਲੇ ਕੁਛ ਨਹੀਂ ਨਾ ਪਿਆ, ਸਾਡੇ ਤਾਂ ਪੈਸੇ ਵੱਧ ਦੇਣੇ ਪਏ, ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਨਹੀਂ ਜੀ, ਇਹ ਵੇਖੋ ਕਿਤੇ ਵੀ ਪ੍ਰੂਵਨ ਗੱਲਾਂ ਨਹੀਂ ਹੈਗੀਆਂ, ਇਹ ਬਸ ਉੱਡਦੀ ਗੱਲ ਚਲਾਈ ਜਾ ਰਹੀ ਹੈ। ਇੰਨੇ ਅਸੀਂ ਗਰੁੱਪ ਲਗਭਗ ਮੰਨ ਕੇ ਚੱਲੋ, ਮਲੋਟ ਬਲਾਕ ਦੇ ਵਿੱਚ 105 ਗਰੁੱਪ ਨੇ ਅਤੇ 100 ਹੀ ਸੰਦ ਜਿਹੜੇ ਕਿਸਾਨ ਵੀਰ ਜਿਹੜੇ ਇਕੱਲਿਆਂ ਨੇ ਸੰਦ ਦੀਆਂ ਫਾਈਲਾਂ ਅਪਲਾਈ ਕੀਤੀਆਂ। ਜੇ ਇਸੇ ਤਰ੍ਹਾਂ ਦੀ ਕੋਈ ਗੱਲ ਹੁੰਦੀ ਤਾਂ ਉਹਨਾਂ ਵੱਲੋਂ ਸਾਨੂੰ ਇਸ ਤਰ੍ਹਾਂ ਦੀ ਫੀਡਬੈਕ ਆਉਂਦੀ, ਪਰ ਉਹਨਾਂ ਵੱਲੋਂ ਸਾਨੂੰ ਫੀਡਬੈਕ ਕੋਈ ਨਹੀਂ ਆਈ। ਜਿਨ੍ਹਾਂ ਨੇ ਸੰਦ ਗਏ ਹੀ ਨਹੀਂ ਸੰਦ ਲੈਣ ਵਾਸਤੇ ਜਾਂ ਕਿਤੇ ਮਾੜਾ ਮੋਟਾ ਉੱਪਰ ਥੱਲੇ, ਉਹਨਾਂ ਵੱਲੋਂ ਇਹ ਗੱਲ ਉਡਾਈ ਜਾ ਰਹੀ ਹੈ, ਪਰ ਇਹੋ ਜਿਹੀ ਕਿਸੇ ਤਰੀਕੇ ਦੀ ਕੋਈ ਗੱਲ ਨਹੀਂ ਹੈਗੀ।